دعا ظہور حجت خدا. بسم اللہ ابن الحسن صلواتک علیہ والا وبائی فی آز سا تے وفی کل سا من سات لے لے ونہا رولین وحفظن وقائدن وناصرن مدلیلن وینن حتا تسکنہ رزقاتن وتمتعہ فیہا طویلا یا رب محمد و آل محمد صلی اللہ محمد و آل محمد و جل فرجا آل محمد بلند صلوات. صلوات پڑھنا بہت بڑی عبادت ہے، عبادت سمجھ کے سارے صلوات پڑھو. ذکر سونا، ذکر دے وارث سونے. جڑے بندے موسم دی حالات دی وجہ تو یا تھکاوٹ محسوس کر رہے ہو بے شک نہ پڑھو، جڑے ذکر شامل ہو اچھی آواز نال صلوات پڑھو. نعرہ تکبیر، پھر بولو نعرہ تکبیر، نعرہ رسالت، نعرہ رسالت، نعرہ حیدری، حیدری، حسینیت، حسینیت، یزیدیت، یزیدیت، آل محمد دشمنہ دلانت، پاک سیدہ دے قاتلہ دلانت، عزداری دے دشمنہ دلانت، عزداران دے دشمنہ دلانت. صلوات کو باواز بلند میں ڈیوٹی حسین دی شروع کرو. صلی اللہ محمد. مالک اللہ توڑا اس پاک مقدس درباری ٹورے قبول فرماوے. جڑے بندے آمین نہیں پیا دے کوشش کرے آمین آکھے، جڑے بندے حاضر ہو کوشش کرے کرو آمین آکھے کرو، کیونکہ بادشاہ لی دا فرمان ہے اج کسے لی آمین آکھو کوئی کل توڑے واسطے آمین آکھے. نالے جڑی دعا کابج قبول نہ ہووے حسین دی مجلس وچ ہو جاندی ہے. جڑے بیمار ان ذکر دا صدقہ مالک شفا عطا فرما. جڑے پریشان ان مالک پریشانیاں دور فرما. جڑے بے اولاد ان مالک اولادن رینا عطا فرما. جنہیں واسطے دعا منگن والا کوئی نہیں مالک انہاں دی میں مستجاب فرما. جتنے مومنین تشریف فرما انہاں اپنے حفظ و امان وچ رکھ. ساڈے مجلس کرن دا مقصد، ذاکرین دے پڑھن دا مقصد، زداری دا مقصد، ساڈے بارویں بادشاہ دا جلدی ظہور ہو جاوے، حق تے باطل دا فیصلہ ہو جاوے. اجازت دین دیو جی ڈیوٹی بادشاہ دی شروع کراں. دعاواں دی قبولیت واسطے اچی صلوات. صلی اللہ محمد و آل محمد. جویں کائنات وچ قرآن اک تے پڑھن والے لکھاں، ویسے ہی کائنات چ حسین بھی ایک تے پڑھن والے لکھاں. دور دور تو زدار کٹھے، صبح دی مجلس شروع. ہن تے حالات بن گئے بھائی صرف لسٹ چ نام لکھاون واسطے، کیونکہ وقت نو ملوزے خاطر رکھنا. 3 بجے دا ڈاکٹر صاحب نال میرا ٹائم بھائی، تو میرا خیال ہن 6 دے نزدیک اسی پہنچ گئے ہیں. ڈیوٹیاں ڈھیر ساریاں، بادشاہ حسین دا ذکر ہے. تے اگر اتھے نہ آئیے تے 2 گھر ناراض ہوندے نے، ایک ڈاکٹر، ایک استاد. 2 گھر تو ناراض ہیں. تو یہ انہوں کا بھائی ہویا تو ساڈا بھی بھائی ہویا، تو وہ پیو ہوئے. پھر وہ 2 گلاں بردا، ایک بندہ ہوئے تو بندہ اوکھا سوکھا ترلا کر سکتا ہے. 2 دے سامنے مزین بھرا ترلا نہیں ہوندا. ایک لفظ پڑھ کے تو مینوں اندازہ ہونا ہے کہڑا بندہ ٹکر کھا بیٹھا ہے تو کہڑا بالکل ہی کھا بیٹھا ہے. حسین ایڈا کریم ہے، جنہوں محمد نہ دے انہوں حسین دے دینا. اس بندے سلام جی ہاتھ بلند ہوئے، ہاتھ اچے ہے دری. بہت شکریہ بھائی، بہت شکریہ، تم سلام ہے. میری بات تیرے تک پہنچے، میرے آن کا مقصد پورا. داد او منگے جنوں کدے لبھی نہیں. داد میں نہیں چاہیے، تیری دعا چاہیے. حسین ایڈا کریم ہے جنوں محمد نہ دے، سر لاؤ، جنوں محمد نہ دے. پچھلے بھائی
ਉਹਨੂੰ ਹੁਸੈਨ ਦੇ ਦਿੰਦਾ। ਜਿਹੜਾ ਬੰਦਾ ਸਿਹਰਾ ਲਾ ਸਕੇ ਕੋਈ ਸੁੰਨੀ ਬਿਰਾ ਮਜਲਿਸ 'ਚ ਬੈਠਾ ਹੋਵੇ, ਜਿਹਨੂੰ ਮੁਹੰਮਦ ਇੱਕ ਨਾ ਦੇਵੇ ਹੁਸੈਨ ਉਹਨੂੰ ਸੱਤ ਦਿੰਦਾ। ਆਏ ਸ਼ਾਬਾਸ਼ ਬਈ ਜਿਹਨਾਂ ਦੇ ਹੱਥ ਵਗਾਉਂਦਾ, ਇਨਸ਼ਾਲਾ ਵਸੋ ਹੱਥ ਉੱਚੇ ਉੱਚੇ ਅੱਧ ਹੈ ਦਰੀ ਬਈ, ਜਿਹਨੂੰ ਮੁਹੰਮਦ ਇੱਕ ਨਾ ਦੇਵੇ ਹੁਸੈਨ ਉਹਨੂੰ ਸੱਤ ਦਿੰਦਾ ਹੈ। ਦੇ ਕੇ ਨਹੀਂ ਪੁੱਛਦਾ ਤੇਰੀ ਜ਼ਾਤ ਕੀ ਹੈ, ਨਹੀਂ ਪੁੱਛਦਾ ਤੂੰ ਕਿੱਥੋਂ ਆਇਆ। ਵਾਹ ਵਾਹ, ਹੁਸੈਨ ਹੈ ਬਈ, ਕਿਆ ਕਹਿੰਦੇ ਬਈ, ਕਿਆ ਕਹਿੰਦੇ ਡਾਕਟਰ ਸਾਹਿਬ। ਤੁਹਾਡੀ ਮਿਹਨਤ ਮਾਲਕ ਕਬੂਲ ਫਰਮਾਵੇ। ਦੋ ਚਾਰ ਬੰਦੇ ਮੈਨੂੰ ਨਜ਼ਰ ਆ ਰਹੇ ਨੇ, ਅੱਲਾ ਉਹਨਾਂ ਨੂੰ ਸ਼ਿਫਾ ਦੇਵੇ, ਕਿਉਂਕਿ ਮਜਲਿਸ 'ਚ ਬੋਲਦਾ ਉਹ ਹੀ ਨਹੀਂ ਜਿਹੜਾ ਬਿਮਾਰ ਹੋਵੇ। ਮੇਰੀ ਦੁਆ ਹੈ ਉਹਨਾਂ ਵਾਸਤੇ ਜਿਹੜੇ ਬੰਦੇ ਸਿਰ ਹਿਲਾ ਰਹੇ ਨੇ, ਕੋਸ਼ਿਸ਼ ਕਰਨ ਵੀ ਸ਼ਾਮਿਲ ਹੋ ਜਾਣ। ਮਾਲ ਆਮੀਨ ਆਖਿਆ ਕਰੋ। ਹਾਂ ਹਾਂ, ਹੋ ਸਕਦਾ ਕਿਸੇ ਨੂੰ ਸ਼ਿਫਾ ਹੋ ਜਾਏ ਅਤੇ ਮਜਲਿਸ ਤਈਦ ਸ਼ਾਮਿਲ ਹੋ ਜਾਏ ਅਤੇ ਉਸ 'ਤੇ ਜੰਨਤ ਵਾਜਬ ਹੋ ਜਾਵੇ ਤੇਰੇ ਆਮੀਨ ਆਖਣ ਨਾਲ। ਹੁਸੈਨ ਐਡਾ ਕਰੀਮ ਹੈ ਜਿਹੜਾ ਸਭ ਕੁਝ ਦਿੰਦਾ ਹੈ ਅਤੇ ਨਹੀਂ ਪੁੱਛਦਾ ਤੇਰੀ ਜ਼ਾਤ ਕੀ ਹੈ, ਨਹੀਂ ਪੁੱਛਦਾ ਤੂੰ ਕਿੱਥੋਂ ਆਏ, ਨਹੀਂ ਪੁੱਛਦਾ ਤੂੰ ਕਿਉਂ ਆਏ। ਪਿਛਲੇ ਭਾਈ ਸ਼ਾਮਿਲ ਹੋ ਜੀ, ਤੁਹਾਡੇ ਤੱਕ ਬਾਤ ਪਹੁੰਚਾ ਕੇ ਲਫ਼ਜ਼ ਸ਼ੁਰੂ ਕਰੀਏ, ਕਿਉਂਕਿ ਹੁਕਮ ਵੀ ਢੇਰ ਸਾਰੇ, ਫਰਮਾਇਸ਼ਾਂ ਵੀ ਢੇਰ ਸਾਰੀਆਂ। ਇਹ ਹੁਸੈਨ ਦੀ ਜੰਨਤ 'ਚ ਬੈਠੇ ਹਾਂ, ਹੁਸੈਨ ਇੱਥੋਂ ਲੰਘਦੇ ਹਾਂ, ਨਹੀਂ ਪੁੱਛਦਾ ਤੇਰੀ ਜ਼ਾਤ, ਨਹੀਂ ਪੁੱਛਦਾ ਤੂੰ ਕਿੱਥੋਂ ਆਏ, ਟੁੱਕਰ ਦਿੰਦਾ ਹੈ, ਪਾਣੀ ਦਿੰਦਾ ਹੈ, ਦੁਆ ਕਬੂਲ ਕਰਦਾ ਹੈ, ਨੀਅਤ ਠੀਕ ਹੋਵੇ ਤਾਂ ਜੰਨਤ ਦਿੰਦਾ ਹੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਸ਼ਾਲਾ ਕਿਸੇ ਦਾ ਮੁਹਤਾਜ ਨਾ ਹੋਵੇ ਜਿਹੜਾ ਹੱਥ ਜ਼ਿਕਰ 'ਚ ਉੱਠਿਆ ਜੀ। ਮੈਂ ਬਿਸਮਿਲਲਾ ਕਰਾਂ, ਨੀਅਤ ਠੀਕ ਹੋਵੇ ਤਾਂ ਜੰਨਤ ਦਿੰਦਾ। ਉਹ ਇੱਕ ਬੱਚਾ ਇੱਥੇ ਬੈਠਾ ਉਸ ਵੇ, ਉਹ ਮੈਨੂੰ ਪਤਾ ਲੱਗਿਆ ਬਤਰੀਆ ਹੈ ਤੁਹਾਡਾ, ਉਸ ਫਰਮਾਇਸ਼ ਕੀਤੀ ਹੈ ਅਤੇ ਹੁਣ ਤੁਹਾਡੀਆਂ ਮੰਨਣੀਆਂ ਪੈਣੀਆਂ, ਕਿਉਂਕਿ ਅਸੀਂ ਆਪ ਵੀ ਬਾਨੀਆਂ ਪਰ ਤੁਸੀਂ ਬਾਨੀ ਹੋ, ਅਸੀਂ ਤੁਹਾਡੀਆਂ ਮੰਨਾਂਗੇ, ਤੁਸੀਂ ਸਾਡੀਆਂ ਮੰਨੋਗੇ। ਉਸ ਕਸੀਦਾ ਆਖੇ ਇਹ, ਹੁਣ ਤਾਂ ਮੈਂ ਪਰਸੋਂ ਆਇਆ ਦਵਾਰੀ ਤੋਂ, ਭੈਣ ਭਰਾ ਦੀ ਦਵਾਰੀ ਤੋਂ ਪਰਸੋਂ, ਇਸ ਤੋਂ ਪਹਿਲੇ ਚਾਰ ਮਹੀਨੇ ਪਹਿਲੇ ਮੈਂ ਗਿਆ, ਇਸ ਦਵਾਰੀ ਤੋਂ ਪਹਿਲੇ ਚਾਰ ਮਹੀਨੇ। ਇੱਕ ਬੰਦਾ ਮੈਨੂੰ ਏਅਰਪੋਰਟ 'ਤੇ ਮਿਲ ਗਿਆ, ਐਡੀ ਐਡੀ ਉਹਨਾਂ ਦੀ ਦਾੜੀ ਕਿਬਲਾ, ਐਡੀ ਐਡੀ, ਮੈਂ ਜਾ ਰਿਹਾ ਅਤੇ ਉਹ ਆ ਰਹੇ। ਅੱਛਾ, ਮੇਰਾ ਜੁਮਲਾ ਸੁਣੀ ਔਰ ਉਸਦਾ ਜਵਾਬ ਸੁਣੇ। ਅੱਛਾ, ਮੈਂ ਜਾਣ ਬੁੱਝ ਕੇ ਕਿਹਾ ਸਲਾਮ, ਫਲਾਈਟ ਨਜ਼ਰ ਆ ਜਾਂਦੀ ਵੀ ਕਿੱਥੋਂ ਆਈ ਹੈ। ਮੈਂ ਕਿਹਾ ਕਿੱਥੋਂ ਆਇਓ ਜੀ, ਆਇਓ ਮੈਂ ਕਾਇਨਾਤ ਵਾਰਾਂ ਤੇਰੇ ਜਵਾਬ ਤੋਂ, ਅਤੇ ਮੁਸਕੁਰਾ ਕੇ ਪਿਆ ਦੇ ਜੰਨਤ ਦੀ ਜ਼ਿਆਰਤ ਕਰਕੇ। ਸ਼ਾਬਾਸ਼ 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 ਸ਼ਾਬਾਸ਼, ਕੋਸ਼ਿਸ਼ ਕਰਦੇ ਹੋ, ਕੋਸ਼ਿਸ਼ ਕਰਦੇ ਹੋ, ਹੱਥ ਖੋਲੀ ਮੇਰਾ, ਹੱਥ ਖੋਲੀ, ਹੱਥ ਖੋਲ ਕੇ ਫਰੈਸ਼ ਹੋ ਕੇ, ਕਿੱਥੋਂ ਆਏ ਹੋ, ਜੰਨਤ ਦੀ। ਮੈਂ ਕਿਹਾ ਵਾਹ ਬਈ ਵਾਹ, ਤੇਰੇ ਅਕੀਦੇ ਨੂੰ ਸਲਾਮ, ਕਦੋਂ ਗਏ। ਉਸ ਅੱਗੇ ਹੁਣ ਨਹੀਂ ਗਏ, ਪਹਿਲੇ ਗਏ ਹਾਂ ਮਦੀਨੇ, ਫਿਰ ਆਇਆ ਸ਼ਾਮ, ਫਿਰ ਆਇਆ ਇਰਾਨ, ਫਿਰ ਗਿਆ ਕਰਬਲਾ, ਕਿਉਂਕਿ ਕਰਬਲਾ ਆਖਰ 'ਤੇ ਇਸ ਵਾਸਤੇ ਗਿਆ ਮੈਂ, ਮੇਰਾ ਦਿਲ ਲਈ ਕਰਬਲਾ ਦੀ ਜ਼ਵਾਰੀ ਮੈਂ ਜ਼ਿਆਦਾ ਕਰਾਂ, ਕੁਝ ਮਾਹੌਲ ਹਨ, ਕੁਝ ਤਜਰਬੇ ਹਨ ਜਿਹੜੇ ਮੈਂ ਕਰਨੇ ਹਨ। ਮੈਂ ਕਿਹਾ ਜੀ ਬਿਸਮਿਲਲਾ, ਠੀਕ ਬਾਤ। ਅੱਛਾ, ਮੇਰੀ ਜਿਹੜੀ ਔਕਾਤ ਆਈ ਮੈਂ ਉਹਦੀ ਖਿਦਮਤ ਕੀਤੀ, ਏਅਰਪੋਰਟ 'ਤੇ ਬਹਿ ਗਏ ਅਸੀਂ। ਓਕੇ, ਕਿਬਲਾ ਅਮੀਰ ਹੁਸੈਨ ਜਾਫਰੀ ਸਾਹਿਬ, ਬਜ਼ੁਰਗ ਜ਼ਾਕਰੇ ਸ਼ੁਮਾਰ, ਮਾਲਕ ਇਹਨਾਂ ਦੀ ਜ਼ਿੰਦਗੀ ਦਰਾਜ਼ ਫਰਮਾਵੇ। ਮੌਜੂਦ ਹਨ, ਚਲੋ ਚੰਗਾ ਹੋ ਗਿਆ, ਇਹਨਾਂ ਦੀ ਮੌਜੂਦਗੀ 'ਚ ਦੋ ਲਫ਼ਜ਼ ਪੜਨ ਦਾ ਜ਼ਰਾ ਆਸਾਨੀ ਹੋ ਜਾ ਸੀ। ਅੱਛਾ, ਮੈਂ ਆਖਿਆ ਬਈ ਜ਼ਵਾਰੀ 'ਤੇ ਜੋ ਗਏ, ਮੇਰਾ ਧਿਆਨ ਹੈ ਜੀ, ਬਾਈ ਤੁਹਾਡਾ ਵੀ ਧਿਆਨ ਹੈ, ਜਿੱਥੇ ਤੁਸੀਂ ਰਹਿ ਗਏ ਉੱਥੇ ਮੈਂ ਚਲੇ ਜਾਣਾ, ਮੈਨੂੰ ਤੁਹਾਡੇ ਤੋਂ ਜ਼ਿਆਦਾ ਜਲਦੀ ਹੈ, ਜਿੱਥੇ ਡਾਕਟਰ ਸਾਹਿਬ ਰਹਿ ਗਏ ਉੱਥੇ ਮੈਂ ਗਿਆ, ਹੁਣ ਇਹਨਾਂ ਦਾ ਮਿਜ਼ਾਜ ਕਿਤਨਾ ਬਰਦਾਸ਼ਤ ਕਰਦੇ। ਕਿੱਥੋਂ ਆਏ ਹੁਸੈਨ ਦੀ ਜ਼ਵਾਰੀ ਕਰਕੇ, ਉਸ ਕੋਈ ਤਜਰਬੇ ਕਰਨੇ ਹਨ, ਕੁਝ ਮਾਹੌਲ ਵੇਖਣੇ ਹਨ ਜੋ ਹੁਸੈਨ ਦੀ ਜ਼ਵਾਰੀ 'ਚੋਂ ਸੱਚ ਹੈ, ਉਹ ਮੈਂ ਵੇਖ ਕੇ ਆਇਆ। ਮੈਂ ਕਿ ਕਿਆ ਡਿੱਠਾ, ਪਹਿਲਾ ਸਵਾਲ ਔਰ ਉਸਦਾ ਜਵਾਬ ਸੁਣੀ, ਔਰ ਪਹਿਲੇ ਸਵਾਲ ਤੋਂ ਬਾਅਦ ਅੰਦਾਜ਼ਾ ਹੋਣਾ ਪੁੱਤਰ ਵੀ ਮੈਂ ਸਾਰਾ ਕਸੀਦਾ ਪੜ੍ਹਾਂ ਜਾਂ ਇੱਕ ਸ਼ੇਰ ਫੜ ਕੇ ਛੋੜ ਦੇਵਾਂ। ਮੈਂ ਕਿ ਤੂੰ ਜੋ ਹੁਸੈਨ ਦੀ ਜ਼ਵਾਰੀ 'ਤੇ ਗਿਆ, ਕਿਆ ਡਿੱਠਾ, ਮੁਸਕੁਰਾ ਕਿਉਂ ਪੈਦਾ, ਜੀਣਾ ਸਿੱਖਿਆ ਕਰਬਲ ਜਾ ਕੇ, ਜਿਹੜਾ ਬੋਲੇ ਉਹਨਾਂ ਨੂੰ ਹਿਲਾਈ, ਜਿਹੜਾ ਬੋਲੇ ਉਹਨਾਂ ਨੂੰ ਹਿਲਾਈ, ਕਮ ਅਜ਼ ਕਮ ਪੱਤਤ ਲੱਗੇ ਹਾਜ਼ਰ ਹੈ, ਹੱਥ ਉੱਚੇ ਹੈ ਦਰੀ। ਸ਼ਾਬਾਸ਼, ਉਸ ਦਿਨ ਮੌਜੂਦ ਹੋ ਤੁਸੀਂ, ਫਕੀਰ ਦੀ ਨਗਰੀ ਸ਼ਾਹ ਸ਼ਮਸ ਬਾਦਸ਼ਾਹ ਕੋਲ ਮੈਂਬਰ 'ਤੇ ਬੈਠੇ ਹੋ, ਉਹ ਸ਼ਾਹ ਸ਼ਮਸ ਦੀ ਨਗਰੀ ਹੈ ਅਤੇ ਇਹ ਸਾਈ ਚਾਵਣ ਹੈ। ਉਸ ਬਾਦਸ਼ਾਹ ਕੀ ਅਪੀਲ ਕਰਸਾਂ, ਇਹਨਾਂ ਨੂੰ ਤੋਫੀਕ ਨਹੀਂ ਹੈ ਸਮਝਣ, ਮੈਨੂੰ ਤੋਫੀਕ ਦੇਵੀ ਮੈਂ ਸਮਝਾਵਾਂ, ਕਰਬਲ ਜਾ ਕੇ, ਕਰਬਲ ਜਾ ਕੇ ਤਰਗੜਾਵੀਂ।
ਮੈਂ ਕਿਹਾ ਯਾਰ ਮੱਥੇ 'ਤੇ ਬੜਾ ਸੋਹਣਾ ਮਹਿਰਾ ਬਾਈ, ਬੜੀਆਂ ਨਮਾਜ਼ਾਂ ਪੜ੍ਹੀਆਂ। ਉਸ ਆਖਿਆ ਉਹ ਪਹਿਲੇ ਪੜ੍ਹੀਆਂ, ਹੁਣ ਇੱਕ ਕੰਮ ਹੋਰ ਕੀਤਾ ਹੈ। ਮੈਂ ਕਿਹਾ ਕਿਆ ਕੀਤਾ? ਸ਼ਾਲਾ ਬੰਦਾ ਸ਼ੀਆ ਨਾ ਹੋਵੇ ਜਿਹੜਾ ਸਿਰ ਹਿਲਾਵੇ। ਉਸ ਅੱਗੇ ਪੁੱਛਿਆ ਤੇ ਸੁਣ ਲਾ, ਅੱਜ ਤਾਈਂ ਮੈਂ ਤੇ ਮਾਰੀਆਂ ਟੱਕਰਾਂ, ਅੱਜ ਤਾਈਂ ਮੈਂ ਤੇ ਮਾਰੀਆਂ ਟੱਕਰਾਂ, ਸਜਦਾ ਕੀਤਾ ਕਰਬਲ ਜਾ ਕੇ। ਸ਼ਾਬਾਸ਼ ਜੀ ਜੀ, ਹਾਂ ਤੂੰ ਚਲਾਲ ਕਲੰਦਰ ਜੀ ਸਦਕੇ ਜੀ ਸਦਕੇ, ਜਵਾਨੀਆਂ ਮਾਣੋ, ਅਲੀ ਦੀਆਂ ਨਹੀਂ ਰਾਜ਼ੀ ਹੋ ਮਿਲ ਕੇ ਹੈਦਰੀ। ਅੱਛਾ, ਬੰਦਾ ਮਜਲਿਸ ਵਿੱਚ ਹੱਥ ਬੰਨ ਲਏ, ਘਰ ਦਾ ਰਾਹ ਨਹੀਂ ਆਉਂਦਾ, ਅਕਲ ਹੀ ਬੰਦ ਹੋ ਜਾਂਦੀ ਹੱਥ ਬੰਨਣ ਨਾਲ। ਸਜਦਾ ਕੀਤਾ ਕਰਬਲ ਜਾ ਕੇ, ਕਰਬਲ ਜਾ ਕੇ, ਕਰਬਲ ਜਾ ਕੇ। ਉਹਦਾ ਯਨ ਮੇਰਾ ਸਰ ਜੀ ਡਾਕਟਰ ਸਾਹਿਬ, ਇੱਥੋਂ ਲੈ ਕੇ ਜਿੱਥੇ ਜਿੱਥੇ ਮੇਰੀ ਆਵਾਜ਼ ਨਹੀਂ, ਕਿਬਲਾ ਤੁਸੀਂ ਵੀ ਮੁਹਰਮ ਪੜ੍ਹੇ ਨੇ ਇੱਥੇ, ਤੁਸੀਂ ਸਾਰਿਆਂ ਨੂੰ ਜਾਣਦੇ ਹੋ। ਹੁਣ ਅਗਰ ਕਿਸੇ ਬੰਦੇ ਦੇ ਮੱਥੇ 'ਤੇ ਵੱਟ ਆਇਆ, ਕਮ ਅਜ਼ ਕਮ ਤੁਸੀਂ ਤਾਂ ਪੁੱਛ ਹੀ ਸਕਦੇ ਹੋ, ਤਾਂ ਨਾਂ ਤਾਂ ਆਉਂਦਾ ਹੀ ਹੈ ਨਾ ਜੀ। ਇੱਧਰ ਜ਼ਰਾ ਵੇਖਿਆ ਜੇ, ਸ਼ੇਰ ਪੇ ਪੜ੍ਹਦਾ। ਮੈਂ ਕਿਹਾ ਯਾਰ ਹੋਰ ਕਿਆ ਡਿੱਠਾ ਹੋ ਸਕੇ, ਹੱਦ ਮੁੱਕ ਗਈ ਹੈ। ਜੋ ਕਰਬਲਾ ਨਜ਼ਰ ਆਇਆ ਕਿਤ ਨਜ਼ਰ ਨਹੀਂ ਆਇਆ, ਹਾਲਾਂਕਿ ਮੈਂ ਮਦੀਨੇ ਗਈਆਂ। ਮੈਂ ਕਿਹਾ ਡਿੱਠਾ ਕਿਆ, ਹੱਦ ਹੀ ਮੁੱਕ ਗਈ ਸਾਲਾ ਸਰ ਚਾਵੇ। ਮੈਂ ਕਿਹਾ ਆ ਤਸ ਸਹੀ ਕਰਬਲਾ, ਤੈਨੂੰ ਕਿਆ ਨਜ਼ਰ ਆਇਆ? ਉਸ ਅੱਗੇ ਪੁੱਛਿਆ ਤੇ ਸੁਣ ਲਓ, ਕਾਬੇ ਜਾ ਜਾ ਕਿਸ ਗਏ ਤਲਵੇ, ਕਾਬੇ ਜਾ ਜਾ ਕਿਸ ਗਏ ਤਲਵੇ, ਅੱਲਾ ਮਿਲਿਆ ਕਰਬਲ ਜਾ ਕੇ। ਜਿਹਦੇ ਅੰਦਰ ਅਲੀ ਆ ਤੁੱਚੇ ਹੈਦਰੀ, ਮਿਲ ਕੇ ਆ ਤੁੱਚੇ ਹੈਦਰੀ। ਕਰਬਲ ਜਾ ਕੇ ਅੱਛਾ, ਮੈਂ ਕਿਹਾ ਯਾਰ ਕੋਈ ਔਖੀ ਜਿਹੀ ਗੱਲ ਦੱਸ। ਇਹ ਤਾਂ ਮੰਨ ਲਿਆ, ਇਸ ਤੋਂ ਅੱਗੇ ਉਸ ਅੱਗੇ ਤੁਸੀਂ ਤਾਈਦ ਕਰ ਸੋ। ਜਿਹੜੇ ਬੰਦੇ ਹੱਜ 'ਤੇ ਗਏ ਉਹ ਮੇਰੀ ਤਾਈਦ ਕਰਿਆ। ਬੰਦਾ ਜੱਦਾ ਏਅਰਪੋਰਟ 'ਤੇ ਲੈ ਕੇ ਕਾਬੇ ਅਲ ਮੂੰਹ ਕਰੇ ਨਾ ਜੀ, ਇਹ ਦਰਵਾਜ਼ੇ ਜਿੱਡਾ ਵੱਡਾ ਇੱਕ ਬੋਰਡ ਲੱਗਾ ਹੋਇਆ, ਫਕਤ ਲਿਲ ਮੁਸਲਿਮੂਨ, ਸਿਰਫ ਮੁਸਲਮਾਨ। ਥੱਲੇ ਇੰਗਲਿਸ਼ 'ਚ ਲਿਖਿਆ ਹੋਇਆ, ਓਨਲੀ ਫਾਰ ਮੁਸਲਿਮ, ਸਿਰਫ ਮੁਸਲਮਾਨ। ਦੂਸਰਾ ਉਹ ਪਿਛਲੇ ਭਾਈ, ਦੂਸਰਾ ਕਾਬੇ ਅਲ ਨਾ ਜਾਵੇ ਸਰ ਜੀ, ਦੂਸਰਾ ਕਾਬੇ ਅਲ ਨਾ ਜਾਵੇ। ਮੈਂ ਕਿਹਾ ਬੋਰਡ ਪੜ੍ਹਿਆ ਜੀ? ਜੇ ਵਿੱਚ ਉਸ ਮੋਬਾਈਲ ਕਿਹੜੇ ਸਕੇ, ਬੋਰਡ ਨਹੀਂ ਪੜਿਆ, ਮੈਂ ਤਸਵੀਰ ਵੀ ਬਣਾ ਕੇ ਲਿਆ। ਬੜੀ ਗੱਲ ਹੈ, ਮੈਂ ਕਿਹਾ ਫਿਰ ਵਿਖਾ। ਉਹ ਜ਼ੂਮ ਕਰਕੇ ਮੈਨੂੰ ਤਸਵੀਰ ਵਿਖਾਈ, ਸੇਮ ਹੀ ਉਹ ਬਾਤ। ਮੈਂ ਕਿਹਾ ਯਾਰ ਮੈਨੂੰ ਇਹ ਗਲਤ ਦੱਸ, ਇਹ ਬੋਰਡ ਹੈ ਕਾਬੇ ਜਾਣ ਵਾਸਤੇ ਲੱਗਾ, ਫਿਰ ਤੂੰ ਐਂ ਕਰਬਲਾ, ਕਰਬਲਾ ਕੇ ਨਜ਼ਰ ਆਇਆ? ਉਸ ਅੱਗੇ ਮੈਂ ਇੱਕ ਦਿਨ ਸ਼ੱਬੇਦਾਰੀ ਦਾ ਮੇਰਾ ਦਿਲ ਕੀਤਾ ਵੀ ਮੈਂ ਹੁਸੈਨ ਦੀ ਜ਼ਰੀ ਜਾਗਾਂ। ਮੈਂ ਸਾਰੀ ਰਾਤ ਹੁਸੈਨ ਦੀ ਜ਼ਰੀ ਦੀ ਜਾਲੀ 'ਚ ਹੱਥ ਪਾ ਕੇ ਨਾ ਇੰਜ ਮੱਥਾ ਲਾ ਕੇ ਰੋਂਦਾ ਵੀ ਰਿਹਾ, ਜਾਗਦਾ ਵੀ ਰਿਹਾ। ਇੱਕ ਲਮਹਾ ਮੇਰੀ ਅੱਖ ਲੱਗ ਗਈ ਉਸ ਅੱਖ ਲੱਗਣ 'ਚ ਜਿਹੜਾ ਮੰਦਰ ਮੈਂ ਵੇਖਿਆ, ਕਿਸੇ ਨੂੰ ਨਸੀਬ ਹੀ ਨਹੀਂ ਆਉਂਦਾ। ਮੈਂ ਕਿਹਾ ਡਿੱਠਾ ਗਿਆ? ਉਸ ਅੱਗੇ ਪੁੱਛਿਆ ਤੂੰ ਸੁਣ ਲਓ, ਕਾਬੇ ਦੇ ਵੱਲ ਬੰਦੇ ਝੁਕਦੇ, ਕਾਬੇ ਦੇ ਵੱਲ ਬੰਦੇ ਝੁਕਦੇ, ਕਾਬਾ ਝੁਕਿਆ ਕਰਬਲ ਜਾ ਕੇ। ਬੋਲੇ ਬੋਲੇ ਅਕੀਦਾ ਬੋਲੇ, ਹੱਥ 'ਚ ਹੈਦਰੀ। ਜਿਹੜਾ ਨਹੀਂ ਬੋਲੇ ਉਹਨੂੰ ਹਿਲਾਓ, ਬੋਲੇ ਹੈਦਰੀ। ਕਾਬਾ ਝੁਕਿਆ ਲੱਗੀ ਜਨਾਬ ਦੀ ਤਮੀਲ ਹੁਕਮ ਹੋ ਗਈ, ਰਾਜ਼ੀ ਹੈ? ਬਾਅਦ ਹੀ ਤੁਰਨਾ ਮੁਕਸ, ਸਲਵਾਤ ਸਾਰੇ ਪੜ੍ਹੋ ਹੁਸੈਨ ਦੀ ਜ਼ਾਤ। ਅੱਛਾ ਕਿਬਲਾ, ਸਲਵਾਤ ਦਾ ਨਾਂ ਵੇ, ਥੋੜ੍ਹੇ ਬੰਦੇ ਪੜ੍ਹਦੇ ਨੇ, ਥੋੜ੍ਹੇ ਇੱਕ ਦੂਜੇ ਨੂੰ ਵੇਚਦੇ ਨੇ। ਉੱਚੀ ਪੜ੍ਹੋ ਯਾਰ ਸਲਵਾਤ। ਹੁਕਮ ਦੀ ਤਮੀਲ ਹੋ ਗਈ, ਕਸੀਦਾ ਪੇ ਪੜ੍ਹਦਾ। ਕਸੀਦੇ 'ਤੇ ਦਾਦ ਨਹੀਂ ਚਾਹੀਦੀ, ਕਿਉਂਕਿ ਕੱਲ੍ਹ ਮੈਂ ਸ਼ੁਰੂ ਕੀਤਾ ਸਰ ਜੀ। ਤੁਸੀਂ ਵੀ ਉੱਥੇ ਆ ਮੌਜੂਦ ਜੀ, ਬਿਲਕੁਲ ਸ਼ਾਹਕੋਟ, ਤੁਸੀਂ ਮੇਰੇ ਬਾਅਦ ਆਇਓ ਅਤੇ ਉੱਥੇ ਦਾਦ ਮੇਰੇ ਹਿੱਸੇ ਦੀ ਇਸ ਕਸੀਦੇ ਹੋ ਚੁੱਕੀ ਹੈ। ਮੈਂ ਇਹਨਾਂ ਨੂੰ ਆਖਿਆ ਵੀ ਹਰ ਜਗ੍ਹਾ 'ਤੇ ਹਰ ਬਾਤ ਨਹੀਂ ਹੁੰਦੀ, ਇਹਨਾਂ ਆਖਿਆ ਇੱਕ ਦੋ ਵਾਰੀ ਤਾਂ ਪੜ੍ਹ ਕੇ ਵੇਖੋ ਨਾ ਵੀ ਦਾਤ ਬਰਾਬਰ ਹੈ, ਨਾ ਪੂਰੀ ਹੈ ਤਾਂ ਨਾ ਪੜ੍ਹਿਆ।
ਤੇ ਦੁਬਾਰਾ ਦਿਲ ਕੀਤਾ ਵੀ ਸਾਈ ਚਾਵਣ ਦਾ ਇਮਤਿਹਾਨ ਲਵਾਂ। ਗੱਲ ਤੇ ਗੌਰ ਕਰੇ, ਦੁਨੀਆਂ ਤੇ ਬਸੇ ਸ਼ਰਫ ਮਿਲਿਆ ਹੈ ਅਬਸਨ, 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 ਦੁਨੀਆਂ ਤੇ ਬਸੇ ਸ਼ਰਫ ਮਿਲਿਆ ਹੈ ਅਬਸਨ। ਜਲਦੀ ਨਮਾਜ਼ਾਂ ਦੇ ਵਿੱਚ ਅੱਲਾ ਨਜ਼ਰ ਆਉਂਦਾ ਹੈ, ਤੂੰ ਬੀਬੀ ਸਜਦੇ ਦੇ ਵਿੱਚ ਮੰਗਿਆ ਹੈ ਅਬਾਸ, ਤੂੰ ਬੀਬੀ ਸਜਦੇ ਦੇ ਵਿੱਚ ਮੰਗਿਆ। ਸ਼ਾਬਾਸ਼ ਬੋਲੇ ਗਾਜ਼ੀ ਦਾ ਨੌਕਰ ਹੈਦਰੀ, ਬੀਬੀ ਸਜਦੇ ਦੇ ਵਿੱਚ ਮੰਗਿਆ ਹੈ ਅਬਾਸ, ਤੂੰ ਬੀਬੀ ਸਜਦੇ ਦੇ ਵਿੱਚ ਮੰਗਿਆ ਹੈ ਅਬਾਸ, ਤੂੰ ਬੀਬੀ ਸਜਦੇ ਦੇ ਵਿੱਚ ਮੰਗਿਆ ਹੈ ਅਬਾਸ, ਤੂੰ ਬੀਬੀ ਸਜਦੇ ਦੇ ਵਿੱਚ ਮੰਗਿਆ ਹੈ ਅਬਾਸ, ਜ਼ਾਕਰ ਛੋੜਨ ਮੈਂ ਜਾਵਾਂ ਉਹਨੂੰ ਆਉਣ ਦਾ ਫਾਇਦਾ ਹੀ ਕੋਈ ਨਹੀਂ, ਸਾਰਾ ਦਿਨ ਇਬਾਦਤ ਕੀਤੀ ਮੈਂ ਤਾਂ ਸ਼ਾਮ ਦੇ ਵੇਲੇ ਇਬਾਦਤ ਪੰਜਾਬ ਆਵੇ, ਕੋਸ਼ਿਸ਼ ਕਰ ਨਾ ਸ਼ਾਮਲ ਹੋ ਮੈਂ ਲਵ ਦੇਖਾਂ। ਚਾਰ ਸ਼ਬਾਨ ਸਰਕਾਰੇ ਅਬਾਸ ਦੀ ਅਮਦ, ਅਲੀ ਅਲੀ ਨੂੰ ਚਾਇਆ, ਅਲੀ ਆਪਣਾ ਚਿਹਰਾ ਆ ਵੇਖਿਆ, ਅਲੀ ਆਪਣੇ ਚਿਹਰੇ ਦੀ ਜ਼ਿਆਰਤ ਆਪ ਕੀਤੀ, ਅਲੀ ਆਪਣਾ ਮੂੰਹ ਆਪ ਚੁੰਮਿਆ, ਨਬੀ ਮਲਾਇਕਾ ਦੇ ਦੱਸੋ ਤਾਂ ਸਹੀ ਇਹ ਤੁਹਾਡਾ ਪੁੱਤਰ ਕਿਸ ਸ਼ਾਨ ਮਾਲਕ ਹੈ, ਮੁਸਕਰਾ ਕੇ ਅਲੀ ਪਿਆ ਨਹੀਂ ਦੀ ਅੱਖੀਆਂ ਦੇ ਵਿੱਚ ਬਜਦਨ ਦੀ ਹਕੀਕਤ ਓ ਇਹਦੇ ਹੱਥਾਂ ਦੇ ਵਿੱਚ ਹੈ ਕਿਬਰੀਆਈ ਦੀ ਤਾਕਤ, ਹੱਥ ਉੱਚੇ ਹੱਥ ਉੱਚੇ ਬੋਲੋ ਹੈਦਰੀ। ਬਾਦਸ਼ਾਹ ਇਸ ਬਾਦਸ਼ਾਹ ਦਾ ਤਾਰਫ ਆਪ ਕਰੋ, ਮੱਥਾ ਚੁੰਮ ਕੇ ਅਲੀ ਆਪਣਾ ਤਾਰਫ ਆਪ ਕਰਵਾ ਕੇ ਪਿਆ ਨਹੀਂ ਦੀ ਅੱਖੀਆਂ ਦੇ ਵਿੱਚ ਪੰਜ ਤਨ ਦੀ ਹਕੀਕਤ ਦੇ ਹੱਥਾਂ ਦੇ ਵਿੱਚ ਕਿਬਰੀਆਈ ਦੀ ਤਾਕਤ, ਇਹ ਰੱਬ ਦੀ ਵਫਾ ਹੈ, ਇਹ ਵਫਾਵਾਂ ਦਾ ਰੱਬ ਹੈ, ਇਹ ਰੱਬ ਦੀ ਵਫਾ ਹੈ, ਇਹ ਵਫਾਵਾਂ ਦਾ ਰੱਬ ਹੈ, ਇਹ ਰੱਬ ਦੀ ਵਫਾ ਹੈ, ਇਹ ਵਫਾਵਾਂ ਦਾ ਰੱਬ ਹੈ। ਦੁਨੀਆ ਤੇ ਅੱਜ ਖੁਦਾ ਦਾ ਨਾਮ ਦੇ ਸਬਬ ਜੋ ਹੈ ਹਲਾਲੀ ਹੁੰਦਾ, ਸਜਦਾ ਹੈ ਅਬਾਸ ਨੂੰ। ਹਲਾਲੀ ਹੁੰਦਾ ਸਜਦਾ ਹੈ, ਉੱਚੀ ਬੋਲੋ ਸਜਦਾ ਹੈ। ਉਹਨਾਂ ਆਖਿਆ ਬਾਦਸ਼ਾਹ ਇੱਕ ਗੱਲ ਹੋਰ ਦੱਸੋ, ਅੱਲਾ ਕੁਰਾਨ ਵਾਲਦੈਨ ਨੂੰ ਵੀ ਰੱਬ ਆਖਿਆ, ਰੱਬ ਔਰ ਹੈ ਖੁਦਾ, ਉੱਚੀ ਤੇ ਬੋਲੋ ਯਾਰ, ਜਿਹੜੇ ਬੰਦੇ ਤਾਰੀਖ ਨਾਲ ਵਾਸਤਾ ਰੱਖਦੇ ਹੋ, ਅੱਛਾ ਜਿਹੜੇ ਬੰਦੇ ਤਾਰੀਖ ਨਾਲ ਵਾਸਤਾ ਰੱਖਦੇ ਹੋ, ਰੱਬ ਔਰ ਹੈ ਖੁਦਾ, ਬੋਲੋ ਯਾਰ, ਰੱਬ ਔਰ ਹੈ ਖੁਦਾ, ਮੇਰੇ ਨਾਲ ਵੇਖਿਆ ਜੀ, ਰੱਬ ਔਰ ਹੈ ਖੁਦਾ, ਬਿਸਮਿਲ੍ਲਾ ਜੀ, ਜ਼ਿੰਦਗੀ ਹੋਵੇ, ਮਾਲਕ ਸਲਾਮਤ ਰੱਖੇ, ਔਲਾਦ ਦੇ ਸਿਰ ਤੇ ਕਾਇਮ ਰੱਖੋ। ਕੁਝ ਬੰਦੇ ਤੁਹਾਡੀ ਰੁਬਾਈ ਪਚਾ ਗਏ, ਤੁਹਾਡੇ ਵਤਨ ਵਾਲੇ ਤੁਹਾਡੀ ਰੁਬਾਈ ਗਏ ਪਚਾ, ਮੈਂ ਸ਼ੇਰ ਪੇ ਪੜਦਾ ਤੇ ਸ਼ਾਲਾ ਉਹ ਕਦੇ ਫਜ਼ਾਇਲ ਨਾ ਪਚਾਵੇ ਆਲੇ ਮੁਹੰਮਦ ਦਾ ਜਿਹਨੂੰ ਟੁੱਕਰ ਪਚਦਾ ਹੋਵੇ, ਸਰਗੜਾ ਵੀ ਮੈਂ ਲਫ਼ਜ਼ ਪੇ ਪੜਦਾ। ਬਾਦਸ਼ਾਹ ਹੋਰ ਦੱਸੋ, ਅੱਲਾ ਕੁਰਾਨ ਚ ਵਾਲਦੈਨ ਨੂੰ ਵੀ ਰੱਬ ਆਖਿਆ, ਮਤਲਬ ਖੁਦਾ ਔਰ ਹੈ, ਅੱਲਾ ਔਰ ਹੈ, ਰੱਬ ਔਰ ਹੈ, ਰੱਬ ਦਾ ਮਾਨ ਹੈ ਪਾਲਣੇ ਵਾਲਾ, ਰੱਬ ਦਾ ਮਾਨ ਹੈ ਪਾਲਣੇ ਵਾਲਾ। ਨਬੀਆਂ ਦੇ ਪਾਸੇ ਇਸ਼ਾਰਾ ਕਰਕੇ ਅੱਬਾਸ ਦਾ ਮੱਥਾ ਚੁੰਮ ਕੇ ਅਲੀ ਪਿਆ ਇੱਕ ਜੁਮਲੇ ਵਿੱਚ ਤੇ ਅਜ਼ਮਤ ਦੀ ਹੱਦ ਜੋ ਖੁਦਾ ਤੂੰ ਸਮਝਦਾ ਓ ਤੇ ਗਾਜ਼ੀ ਦਾ ਰੱਬ ਹੈ। ਮਿਹਰਬਾਨੀ ਮਿਹਰਬਾਨੀ, ਹੱਥ ਉੱਚੇ ਹੱਥ ਉੱਚੇ ਬੋਲੋ ਹੈਦਰੀ। ਮੱਥਾ ਚੁੰਮ ਕੇ ਅਬਾਸ ਦਾ ਅਲੀ ਪਿਆ ਇੱਕ ਜੁਮਲੇ ਇਹ ਮੁਹੰਮਦ ਦੀ ਦੀ ਤੇ ਬਣ ਕੇ ਕੁਰਾਨ ਆਇਆ, ਇਹ ਮੁਹੰਮਦ ਦੀ ਦੀ ਤੇ
ਅਮੀਨ ਦੇ ਚਿਹਰੇ ਦੇ ਵਿੱਚ ਆਪ ਰਹਿਮਾਨ ਆ ਜੋ ਖੁਦ ਯਦੁੱਲਾ ਅਲੀ ਉਹ ਚਾਹੁੰਦਾ ਹੈ ਅੱਬਾਸ ਨੂੰ ਖੁਦ ਯਦੁੱਲਾ ਅਲੀ ਉਹ ਚਾਹੁੰਦਾ ਹੈ ਅੱਲਾ ਦੇ ਹੱਥਾਂ ਵਾਲਾ ਅੱਬਾਸ ਨੂੰ ਚਾਹ ਕੇ ਖੜਾ ਹੈ ਆਇਓ ਮੈਂ ਸਦਕੇ ਜਾਵਾਂ ਬਿਸਤਰ ਤੇ ਸੋਚੀ ਮੈਂ ਕੀ ਆਖਿਆ ਜੋ ਖੁਦ ਯਦੁੱਲਾ ਅਲੀ ਉਹ ਚਾਹੁੰਦਾ ਹੈ ਅੱਬਾਸ ਨੂੰ ਮਲੰਗ ਬੈਠੇ ਚੌਕ 'ਚ ਇੱਕ ਮੁੱਲਾ ਨੂੰ ਤਕਦੀਰ ਗਾਨਾ ਬਣ ਲਿਆ ਉਸ ਆ ਕੇ ਉਹਨੂੰ ਆਖਿਆ ਗੱਲ ਸੁਣ 24 ਘੰਟੇ ਅਲੀ ਹੱਕ ਦੇ ਨਾਰੇ ਮਾਰਨੇ ਕੋ ਦੀਨ ਦੁਨੀਆਂ ਦਾ ਪਤਾ ਹੀ ਕਿਸ ਗੱਲ ਦਾ ਪਤਾ ਹੀ ਕੈਮਰੇ ਵਾਲਾ ਕੈਮਰਾ ਮੋੜੀ ਫੋਕਸ ਕਰੀ ਹੁਣ ਮੱਥੇ 'ਤੇ ਜਿਸ ਮੱਥੇ 'ਤੇ ਵੱਟ ਆ ਜਾਏ ਤਾਂ ਵੇਖੀ ਮੈਂ ਤੇਰਾ ਟੁੱਕਰ ਕਿਤਨਾ ਖਾਧੀ ਬੈਠਾ ਹਾਂ ਮੈਂ ਇਮਾਮ ਹੁਸੈਨ ਦੇ ਲੰਗਰ ਦੀ ਗੱਲ ਪਿਆ ਕਰਨਾ ਬੰਦਾ ਲੰਗਰ ਖਾ ਕੇ ਲੰਗਰ ਦੇ ਟੇਸਟ ਦਾ ਪਤਾ ਹੋਵੇ ਤਾਂ ਹੁਸੈਨ ਦੀ ਮਜਲਿਸ 'ਚ ਬਹਿ ਕੇ ਬੋਲਣ ਦਾ ਪਤਾ ਨਾ ਹੋਵੇ ਉਹ ਸਕੇ ਇੱਕ ਗੱਲ ਦਾ ਜਵਾਬ ਦੇ ਕੋ ਦੀਨ ਦੁਨੀਆਂ ਦਾ ਪਤਾ ਹੀ ਜਲਾਲ ਆ ਗਿਆ ਮੁਜ਼ੈਨ ਭਿਰਾ ਮਲੰਗ ਨੂੰ ਜਲਾਲ ਦੇ ਚਾਹ ਕੇ ਨਾ ਮਲੰਗ ਆਖਿਆ ਕੀ ਆਖੀ ਉਹ ਸਕੇ ਦੀਨ ਦੁਨੀਆਂ ਮੁਸਕਰਾ ਕੇ ਮਲੰਗ ਆਦਾ ਮੈਂ ਦੱਸਾਂ ਦੀਨ ਦੁਨੀਆਂ ਦੀ ਗੱਲ ਤੂੰ ਕਰਨੇ ਹੋ ਸਕੇ ਹਾਂ ਮਲੰਗ ਪਿਆ ਦਾ ਦੀਨ ਸਾਰਾ ਅਲੀ ਸੇ ਮਿਲਾ ਹੈ ਸੁਨ ਕੇ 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 ਦੀਨ ਸਾਰਾ ਜ਼ਿੰਦਗੀ ਬਖਸ਼ਦੀ ਵਹੀ ਸਜਦਾ ਅਲੀ ਸੇ ਮਿਲਾ ਆ ਤੁਚੇ ਅਲੀ ਦਾ ਨਾ ਚਾਹ ਹੈ ਦਰੀ ਮਲੰਗ ਲੋਕਾਂ ਕਹਿਣ ਗੱਲ ਸੁਣ ਨਮਾਜ਼ ਪੜ੍ਹਨਾ ਹੈ ਮਲੰਗ ਆਖਿਆ ਹਾਂ ਹੋ ਸਕੇ ਮੈਂ ਤੈਨੂੰ ਵੇਖੀ ਕਦੇ ਨਹੀਂ ਮਲੰਗ ਆਖਿਆ ਤੂੰ ਪੜ੍ਹਨਾ ਹੈ ਹੋ ਸਕੇ ਹਾਂ ਹੋ ਸਕੇ ਕਿਸ ਟਾਈਮ ਹੋ ਸਕੇ 5 ਵੇਲੇ ਕੋਈ ਇੱਕ ਵਾਰੀ ਨਹੀਂ 5 ਵਾਰੀ ਬਜ਼ੁਰਗੋ ਕੋਈ ਇੱਕ ਵਾਰੀ ਨਹੀਂ ਕਿਤਨੀ ਵਾਰੀ ਪਿਛਲੇ ਭਾਈ ਕਿਤਨੀ ਵਾਰੀ ਮਲੰਗ ਆਖਿਆ ਨਮਾਜ਼ ਪੜ੍ਹਦਾ ਕਿਉਂ ਆਈ ਅੱਛਾ ਅੱਛਾ ਪੜ੍ਹਦਾ ਜੀ ਉਸ ਅੱਗੇ ਨਮਾਜ਼ ਪੜ੍ਹਦਾ ਕਿਉਂ ਉਸ ਅੱਗੇ ਇਸ ਵਾਸਤੇ ਪੜ੍ਹਦਾ ਅੱਲਾ ਰਾਜ਼ੀ ਹੋਵੇ ਅੱਲਾ ਦਾ ਕੁਰਬ ਹਾਸਲ ਹੋ ਜਾਵੇ ਨਮਾਜ਼ ਇਸ ਵਾਸਤੇ ਪੜ੍ਹਦਾ ਮਲੰਗ ਨੂੰ ਜਲਾ ਲਾਇਆ ਇਹਦੇ ਪਾਸ ਵੇਖ ਕਦੇ ਹੀ ਬੰਨੇ ਆਤਾ ਜੇ ਸਜੇ ਦੇਖੀਏ ਹੈ ਬਹਤੇ ਅਜਰ ਬੀਤਾ ਚੁਕਾ ਕੇ ਲੀਏ ਹੈ ਬਹਤੇ ਅੰਬਿਆ ਬੀ ਗਤੂਏ ਮਚੱਲਾ ਮਿਲੇ ਸਭ ਕੇ ਅਜਰ ਤੇ ਨਹੀਂ ਹੈ ਕਿ ਅੱਲਾ ਮਿਲੇ ਸਭ ਕੀ ਅਸਰ ਤੇ ਨਹੀਂ ਹੈ ਕਿ ਅੱਲਾ ਮਿਲੇ ਇਨਕੋ ਅੱਲਾ ਅਲੀ ਸੇ ਮਿਲਾ ਸੁਨ ਜੇ ਇਨਕੋ ਅੱਲਾ ਨਹੀਂ ਬੋਲੇ ਹਿਲਾ ਬੋਲੇ ਹੈਦਰੀ ਜੀ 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 ਹੈਦਰੀ ਅੱਲਾ ਅਲੀ ਸੇ ਮਿਲਾ ਹੁਣ ਮੈਂ ਤੁਹਾਡਾ ਇਮਤਿਹਾਨ ਲੈਣ ਲੱਗਾ ਤੁਹਾਡਾ ਤੋਂ ਸ਼ੁਰੂ ਇਮਤਿਹਾਨ ਪੇ ਕਰਦਾ ਉਹ ਸਕਿਆ ਅੱਛਾ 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 ਅੱਲਾ ਅਲੀ ਸੇ ਮਿਲਾ ਉਹ ਸਕਿਆ ਤੇਰੇ ਨਾਂ ਦਾ ਕੁਝ ਪਤਾ ਹੀ ਤੇਰਾ ਨਾਂ ਕੀ ਹੈ ਮਲੰਗ ਨੂੰ ਸਕਿਆ ਮਲੰਗੋ ਕੋ ਮੁਸਕੁਰਾ ਕੇ ਪਿਆ ਦੇ ਮਿਨ ਬਹਿਲੋਲ ਅਧਿਨ ਅੱਛਾ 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 ਤੂੰ ਬਹਿਲੋਲ ਹੈ ਉਹਦਾ ਕਿਹਾ ਹਾਂ ਮੈਂ ਬਹਿਲੋਲ ਆ ਤੂੰ ਉਹ ਹੈ ਜਿਹੜਾ ਬੱਚਿਆਂ ਨੂੰ ਟਾਫੀਆਂ ਦਿੰਦਾ ਤੇ ਨਾ ਅੱਖ ਵਾਲੀ ਹੱਕ ਹੈ ਉਹਦਾ ਕਿਹਾ ਹਾਂ ਮੈਂ ਹੱਥ ਖੋਲੀ ਲਾਲਾ ਤੇਰੇ ਤੱਕ ਸ਼ੇਰ ਪਹੁੰਚਾਵਾਂ ਉਹਦਾ ਕਿਹਾ ਹਾਂ ਮੈਂ ਅੱਛਾ ਅੱਛਾ ਤੂੰ ਕੱਲ ਮਿਠਾਈ ਦੇ ਕੇ ਪੈਸੇ ਦੇ ਕੇ ਤੇ ਮੇਰੇ ਸਾਹਮਣੇ ਖਿਲਾ ਰਿਹਾ ਉਹ ਬੱਚਾ ਮੇਰੇ ਸਾਹਮਣੇ ਖੜਾ ਹੋ ਕੇ ਮੈਨੂੰ ਪਿਆ ਦੇ ਅੱਬੂ ਤੁਸੀਂ ਵੀ ਅੱਖ ਵਾਲੀ ਹੱਕ ਹੈ ਮੈਨੂੰ ਗੱਲ ਦਾ ਜਵਾਬ ਦੇ ਮਹਿਲੋਲ ਆ ਕੇ ਪੁੱਛ ਹੋ ਸਕਿਆ ਕੰਮ ਕਾਰ ਤੂੰ ਨਹੀਂ ਕਰਦਾ ਫੈਕਟਰੀਆਂ ਤੇਰੀਆਂ ਕੋਈ ਨਹੀਂ ਜ਼ਿਮੀਦਾਰ ਤੂੰ ਕੋਈ ਨਹੀਂ ਇਲੈਕਸ਼ਨ ਤੂੰ ਨਹੀਂ ਲੜਦਾ ਇਹ ਪੈਸੇ ਕਿੱਥੋਂ ਆਉਂਦੇ ਨਹੀਂ ਕਿਹੜੇ ਦਰਵਾਜ਼ੇ ਤੋਂ ਮੰਗੇ ਨਹੀਂ ਮੰਗਣ ਦਾ ਨਾਮ ਹੈ ਜਲਾਲ ਆ ਗਿਆ ਅਲੀ ਦੇ ਨੌਕਰ ਨੂੰ ਇਸਦੇ ਪਾਸੇ ਵੇਖ ਕਦੇ ਮੰਗਣ ਦੀ ਗੱਲ ਹੀ ਨਾ ਕਰ ਮੈਂ ਬੂਏ ਬੂਏ ਵੇਂਦੇ ਹੀ ਕੋਈ ਨਹੀਂ ਹੋ ਸਕਿਆ ਫਿਰ ਪੈਸੇ ਕਿੱਥੋਂ ਆਏ ਮਲੰਗ ਦੇ ਪਾਸੇ ਵੇਖ ਕਦੇ ਬਾਤ ਸੱਚ ਹੈ ਮੈਂ ਸੱਚੇ ਕੋ ਛੁਪਾਤਾ ਨਹੀਂ ਬਾਤ ਸੱਚ ਹੈ ਮੈਂ ਸੱਚੇ ਕੋ ਛੁਪਾਤਾ ਨਹੀਂ ਭੇਕ ਲੈਣਾ ਕਹੀਂ ਪੇ ਬਿਚਾਤਾ ਨਹੀਂ ਹਸਨੈਨ ਕਾ ਰੋਜ਼ ਸਦਕਾ ਅਲੀ ਸੇ ਮਿਲਾ ਹਸਨ ਜੀ ਰੋਜ਼ ਸਦਕਾ ਮਿਲ ਕੇ ਬੋਲੋ ਹੈਦਰੀ ਰੋਜ਼ ਸਦਕਾ ਪੁੱਛੀ ਬੋਲੋ ਰੋਜ਼ ਸਦਕਾ ਅਲੀ ਸੇ ਸਾਰੇ ਬੋਲੋ ਰੋਜ਼ ਸਦਕਾ ਅਲੀ ਸੇ
मैं बिस्मिल्लाह करा, कमाल जुमला किबला आख्या, बिस्मिल्लाह करा। रोज सदका अली से मिला है, हालात बदले, हालात बदले। जेड़ा बंदा साई चावण च मलक आई, वो लाहौर जाके गुजर बन गया। चुप कर गए बंदे, हुण मैं दाद नहीं चाहिए। मैं वजह दसना, जेड़ा लाहौर च गुजर आई वो साई चावण आके मलक बन गया, पता ना लगा। जेड़ा भट्टी आई वो इत्थे आके गुजर बन गया, पता ना लगा। मैं हालात हाजरा की बात कर रहा, हर बंदे डिठी हुई है, मिसाल दे रहे हैं, सच नहीं पिया मिसाल दे रहे हैं, और हालात हर बंदे डिठे हुए। ऐसे हालात हैं जो कोई ना, जेड़ा उत्थे भट्टी आई इत्थे गुजर, जेड़ा इत्थे भट्टी आई उत्थे गुजर। हालात बदले ना, उत्थों वाले पता इत्थे की है, ना इत्थों वाले पता उत्थे की है। कदे बह के सोचिए, जात बदली प्यू बदलिया। हुण शेर ते मैनूं दाद नहीं आनी, और दाद वास्ते शेर भी नहीं पे पड़दा। तुहाडी चुप तो मैनूं पता लगना भी गल पहुँच गई है, तुहाडे बोलण तो भी मैनूं पता लगना भी गल हुण सिर चढ़ के भी बोलदी है। ना उत्थों वाले नूं पता, ना यार विराह मेरे नाल वेख, ना इत्थों वाले नूं पता। सच्ची बात पे करना, दोवां शहरां नूं नहीं पता लगा इत्थे की है उत्थे की है, उत्थे की है ते इत्थे की है। ये कदे पता लगा ही सैयद नूं सैयद होण दा, उमती नूं उमती होण दा। ये सर्टिफिकेट कित्थों मिले आई? कदे बह के सोच, मेरे नाल चल मैं प्यादा मुश्किल से बराए जमाना जो है, हमने नकलो कैसे में बचाना जो है। सब को शजरा अली से मिला, सब को शजरा। हाथ उच्चे मिलके बोलो हैदरी। चार शबान अब्बासी अहमद मलका जंगवार कोला के प्यादी अली दीदी बुरके अंदर जामिन आ गए। ये कुछ मैं पढ़ना जी, हाजिर योगी राजी रवे। अली दीदी तेरे बुरके दा जामिन आ गए, ना टुरन वाली टुर पई। बीबी पाक मैं ताकत दे समझावा, रोमना ना रोमना तेरी मर्जी है, लफ्ज आखना मेरी जिम्मेदारी। ना टुरन वाली टुर पई, बुरका शरीयत दा पाके सदके जावा। जिन्हों टुरन दा वाल ना आंदा सदके जावा, ओ मैं सदके जावा। अब्बास दा नाम सुनिया, बीबी टुरी है सी, त्रिखा टुरन नाली टुर पई। पहला कदम अली दी धी सैन उम्मल बनीन दी हवेली च रखिया। इस जुमले ते हंज नहीं, हाय जरूर करें, इतनी हाय करी नाल आला मोमन तेरी हाय सुन लवे। पहला कदम रख के तेंज रो के पेदी, अम्मा मेरा मान किन गए। शाबाश शाबाश शाबाश, बस तू तैयारी कर, तू आए कर, मैं सलाम करा। अम्मा मेरा मान, बीबी अदी आओ पिंगे च, बाकी तफसीलन ड्यूटियां। सदके जावा, किबला अमीर हुसैन जाफरी साहब अल्लाह इन्हां दा साया साढ़े सिरां ते सलामत रखे। ओ प्यादन ओ टुर पई, जिहड़ी अब्बास दे बहाने टुरना सिखदी है। थोड़ी हाय तो सदके जावा, थोड़े जुमले तो सदके जावा। मेरा दिल एक लफ्ज वधा के आखां तां कि सारे शामिल हो जाण। ओ टुर पई जिहड़ी प्यू दे सामने नहीं टुरदी, अली दीदी पहला कदम रखे। अम्मा बाकी ते भी जिकात, इंशाल्लाह भाई कोल तफसीलन ड्यूटियां होर होसन। गाजी दे कट्टे बाजुआं दी कसम है, अली दीदी टुरी अम्मा मेरा मान, बीबी अदी ओ पिंगे च। फिर आ दुनिया ते आवे ते बहना कर दियां ओ दुआवां, आवण वाले वक्त दियां तू आ गए, तू जवान हो से, मैं तेनों सेरे पैसा, मैं तेरी तांग तजीसा, मेरे माण वध गए। मैं बिस्मिल्लाह करा मौली साहब, जोड़े बंदे जे हाय नहीं कर सके, ये दुनियादार बहन दुआ मंगदी है। अली दीदी टुर पई, गाजी दे पिंगे दे कोल आके बह गई। अब्बास दे पासे हाथ वधा के आदी बीबी आदी आते कुचावा, चुम सीने लावा तू ए आस मैडी, जग तो वखरी हो सी बादशाह
ਭਾਈ ਚਾਵਣ ਵਾਲਿਓ ਮਿੰਬਰ ਤੇ ਖੜਾ ਹੁਸੈਨ ਬਾਦਸ਼ਾਹ ਦਾ ਮਿੰਬਰ ਹੈ ਸੈਯਦਾ ਇਮਾਮ ਹੁਸੈਨ ਦਾ ਹੁਣ ਦਾ ਜ਼ਵਾਰ ਆ ਜਲਦੀ ਆਇਆ ਜ਼ਵਾਰੀ ਤੋਂ ਇਹੋ ਵੈਣ ਹੈ ਜਿਸ ਵੈਣ 'ਤੇ ਇੱਕ ਸੈਯਦ ਦਾ ਰੂਹ ਲਾਹੌਜ਼ ਪ੍ਰਵਾਸ ਕਰ ਗਿਆ ਇਸ ਵੈਣ ਦੇ ਜੁਮਲਿਆਂ 'ਤੇ ਸੈਯਦ ਆਈ ਮੁਹਰਮ ਦੇ ਦੌਰਾਨ 'ਚ ਮੈਂ ਪੜ੍ਹਿਆ ਇਹ ਸਾਹਮਣੇ ਬੈਠੇ ਹੀ ਮਾਤਮ ਕਰਦਾ ਕਰਦਾ ਉਹਦਾ ਰੂਹ ਪ੍ਰਵਾਸ ਕਰ ਗਿਆ ਦਿਲ ਲਈ ਮੈਂ ਵੈਣ ਮੁਕੰਮਲ ਸਮਝਾਵਾਂ ਸਮਝਾ ਸਕਿਆ ਤਾਂ ਤੇਰੀ ਜ਼ਿੰਦਗੀ ਦਾ ਰੋਗ ਹੋ ਸੀ ਗਾਜ਼ੀ ਦਾ ਮੱਥਾ ਚੁੰਮ ਕੇ ਰੋ ਰੋ ਕੇ ਪਈਆ ਦੀਆ ਤੈ ਕੁਚਾਵਾ ਚੁੰਮ ਸੀਨੇ ਲੈਵਾ ਤੂੰ ਹੱਥ ਮੇਰੇ ਜਗ ਤੂੰ ਵਖੇਰੇ ਹੋ ਸੀ ਜਵਾਨੀਆ ਬਸ ਤੇ ਗਾਜ਼ੀ ਦਾ ਮੱਥਾ ਚੁੰਮ ਕੇ ਰੋ ਰੋ ਕੇ ਪਈਆ ਦੀ ਤੂੰ ਹੋ ਸੇ ਜਟਾਣ ਜਵਾਨ ਹਾਏ ਕਰੀ ਹਾਏ ਕਰੀ ਹਾਂਜ ਵਸੇ ਚ ਨਹੀਂ ਹਾਏ ਤਾਂ ਵਸੇ ਚ ਜੀ ਬਾਬਾ ਜੀ ਬਾਬਾ ਮਾਤਮ ਸੋਹਣਾ ਲੱਗਦਾ ਦਾਦਾਰਾਂ ਨੂੰ ਜਿਹੜੇ ਹਲਕੇ ਦੇ ਮਾਤਮੀ ਵੱਧ ਵੇ ਸਣ ਮੇਡੇ ਮਾਣੇ ਉਹ ਭੈਣੀ ਦੇ ਪਰ ਦੇ ਅਦਾ ਤੂੰ ਖੁਦਾ ਪੋਸੇ ਨਿਗਰਾ ਜੀ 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 ਬਾਬਾ ਜੀ ਭਾਈ ਜੀ ਲੱਖ ਵਾਰੀ ਅੱਖਾਂ ਲੱਖ ਵਾਰੀ ਅੱਖਾਂ ਰੋਂਦੀ ਬੈਠੀ ਹੈ ਤੇ ਰੋ ਕੇ ਪਈ ਦੀ ਤੂੰ ਸਾਰੀ ਜ਼ਿੰਦਗੀ ਨਹੀਂ ਰੋ ਸਕਿਆ ਕੋਈ ਭੈਣ ਵਿਖਾ ਜਿਹਦਾ ਫਿਰਾ ਦੁਨੀਆਂ ਤੇ ਆਵੇ ਤੇ ਉਹ ਭੈਣ ਦੁਆ ਨਾ ਮੰਗੇ ਤੂੰ ਜਵਾਨ ਹੋਸੇ ਤੇਰੀ ਤਾਕਤ ਜੀ ਸਾ ਗਾਜ਼ੀ ਦੀ ਕਸਮ ਹੈ ਅਲੀ ਦੀ ਦੀ ਮੂੰਹ ਤੇ ਮਾਤਮ ਕੀਤਾ ਹੈ ਜਿਹੜੇ ਜੱਦੀ ਪੁਸ਼ਤੀ ਹੈ ਜ਼ਦਾਰੋ ਅੱਬਾਸ ਦੀ ਮਾਂ ਦੀ ਰੋਂਦੀ ਕਿਉਂ ਹੈ ਗਾਜ਼ੀ ਦਾ ਮੱਥਾ ਚਮਕਿਆ ਦੀ ਤੇਰੀ ਆਸ ਤੇ ਵਤਨ ਛੁੜੇ ਬੰਦਾ ਸ਼ੀਆ ਨਹੀਂ ਜਿਹੜਾ ਹਾਏ ਨਹੀਂ ਕਰ ਸਕੀ ਕਰਾ ਮਾਤਮ ਮਾਤਮ ਵਤਨ ਛੁੜੇ ਸਾ ਵਿੱਚ ਬੰਨ ਦੇ ਵਾਲ ਖੁੱਲੇ ਸਾ ਮੈਂ ਹੱਥਾਂ ਵਿੱਚ ਪਾ ਕੇ ਕੜੀਆਂ ਤੇਰੇ ਕਾਤਿਲ ਨਾਲ ਬੁਲ ਜੀ ਜੀ ਬਾਬਾ ਜੀ ਬਾਬਾ ਹੱਥ ਨਾ ਬੰਨ ਮੈਂ ਤੇਰੇ ਨੌਕਰ ਜੀ ਸੋਹਣਾ ਲੱਗਦਾ ਹੈ ਜ਼ਦਾਰਾਂ ਨੂੰ ਮਾਤਮ ਹਰ ਬੰਦਾ ਪੁਰਸ ਦਿਓ ਪੁਰਸ ਜੀ ਕਰਾਂ ਬਾਬਾ ਪੁਰਸ ਦਿਓ ਮੇਰੇ ਨਾਲ ਤੁਰੋ ਰੋਂਦੀ ਬੈਠੀ ਹੈ ਤੇਰੋ ਕੇ ਪਈ ਦੀ ਤੇਰੀਆਂ ਸਰਕਾਰ ਦਾ ਨਾਂ ਲਿਖਿਆ ਹੋਏ ਵੇਖੋ ਸਦਾ ਏ ਬਿੰਤਲ ਹੁਸੈਨ ਜੁਮਲਾ ਸੁਣਿਆ ਹਰ ਬੰਦੇ ਪੜ੍ਹਿਆ ਵੀ ਹੈ ਕੁਝ ਬੰਦੇ ਅਜੇ ਮੈਂ ਜਿੱਠਣ ਮੁਜ਼ੀਨ ਬਿਰਾਜ ਨਾ ਬੰਦੇ ਹਾਏ ਵੀ ਨਹੀਂ ਕੀਤੀ ਮੇਰਾ ਮਾਲਕ ਮੈਨੂੰ ਤੌਫੀਕ ਦੇਈ ਮੈਂ ਸਮਝਾਵਾਂ ਉਹਨਾਂ ਨੂੰ ਤੌਫੀਕ ਦੇਈ ਅੱਬਾਸ ਦੀ ਵਹਿਣ ਦੀ ਸੁਰਬਤ 'ਤੇ ਹਾਏ ਜ਼ਰੂਰ ਕਰ ਸਕਣ ਇਹ ਉਹ ਵਹਿਣ ਜਿਸ ਵਹਿਣ ਤੋਂ ਸਈਅਦ ਦਾ ਰੂਹ ਪਰਵਾਜ਼ ਕੀਤਾ ਅਲੀ ਦੀ ਧੀ ਮੂੰਹ 'ਤੇ ਮਾਤਮ ਕੀਤਾ ਅੱਬਾਸ ਦੀ ਮਾਂ ਦੀ ਰੋਂਦੀ ਕਿਉਂ ਹੈ ਆਦੀ ਅੰਮਾ ਕੋਈ ਵੇਲਾ ਯਾਦ ਆ ਗਏ ਬੀਬੀ ਆਦੀ ਕਿਹੜਾ ਵੇਲਾ ਗਾਜ਼ੀ ਦਾ ਮੱਥਾ ਚੁੰਮਿਆ ਰੋ ਕੇ ਪਈ ਆਦੀ ਅੱਬਾਸ ਕਿਹੜੇ ਹਾਲ ਸੁਣਾਵਾਂ ਮੇਰੇ ਖੈਮੇ ਆਕੂ ਭਾ ਲਾ ਗਿਆ ਸੀ ਗਾਜ਼ੀ ਦਾ ਨੌਕਰ ਹਰ ਬੰਦਾ ਸਿਰ ਤੇ ਪੁਰਸਾ ਦਿਓ ਮੇਰੇ ਖੈਮੇ ਆਕੂ ਸੁਣਦੇ ਹੋ ਉਹਨੂੰ ਤਾਂ ਬਾਲ ਖੁਸ਼ੀ ਦਾ ਵਜ ਸੀ 9 ਲੱਖ ਦੀ ਭੀੜ ਚ ਗਾਜ਼ੀ ਮੈਨੂੰ ਟੁਰਨ ਦਾ ਰਾਹ ਦਾ